पंचम गुराने सबरनो वर्त्यासी मूरे जबर दे तुसी हथियार किता सिख कौम नू राजसी रंग देके छेवें पातशाह तुसां उपकार किता ओ एक हाथ माला दूजे तेग दे कयो नाल जुल्म दे लड़न लई तैयार किता वार वेच उचारदा रहू बैंका चार जंगा विचकार जो वार किता चार जंगा विचकार जो वार किता परम सत्कार जो गुरु प्यारी साध संगत जी रसना नू करो पवित्र दोवें हाथ जोड़ के गज के फतेह दी सांझ पाओ आखो जी वाहेगुरु जी का खालसा वाहेगुरु जी की फतेह। आप जी दे सन्मुख गुरु हरगोबिंद पातशाह जिन्हां ने चार जंगा लड़िया उन्हां विचों आप जी दे सन्मुख दूसरी जंग दा वर्णन पेश करन जा रहे हां जिस दे की कारण सन अते एह धर्म युद्ध क्यों लड़िया गया। धन श्री गुरु हरगोबिंद पातशाह जिन्हां ने मीरी पीरी दियां दो तलवारां धारण कीतियां अते एक अकाल तख्त साहिब रचिया जिस दी शान दुनिया तो निराली है अते उत्थे आके लखां लोग झुकदे ने दूसरे पासे दिल्ली दा तख्त ओ उस अगे फिका लगदा है ते गुरु हरगोबिंद पातशाह दा अकाल तख्त जेड़ा सोभा पाउंदा है। गुरु हरगोबिंद पातशाह जी नूं संगतां ने बेनती कीती पातशाह आपा दरिया ब्यास दे कंडे ते जाइए अते उत्थे जाके तुसी उतारा करो क्योंकि जेड़े घोड़ा ते एक ऊठ नसल है ये खुशक इलाके दे रहन वाले ने ते रेतली जगह विच रहन वाले ने ये रियाड़की दा इलाका जिस विच जाके आप गुरु संगतां नूं तारना करो जो आप जी दे नाल प्रेम श्रद्धा रखदियां ने। गुरु हरगोबिंद पातशाह जी ने बेनती नूं मन्निया है अते गुरु हरगोबिंद पातशाह उस ब्यास दरिया दे कंडे ते पहुंचे ने उत्थे जाके टप लगाया अते हरगोबिंदपुर नाम दी एक पुरी वसाई है। इधर दूसरे पासे भगवान दास घेरड़ जेड़ा एक खत्री घराने दे रहन वाला है ते उसनू गुस्सा चढ़िया ते क्योंकि उसनू जाके भड़काया गया क्या गया तेरा इलाका होवे तेरे इलाके दे विच कोई होर आके बैठ जावे ते तेरी शान फिक्की पै जावेगी अते उत्थे गुरु हरगोबिंद पातशाह ने अपना नगर विसा के ते उत्थे कब्जा कर लेना है। भगवान दास घेरड़ गुस्से दे विच आया होया कह रहा है कहिंदा इदां किवें हो जावेगा उत्थे गुरु हरगोबिंद पातशाह किवें बैठ सकदे ने किवें हरगोबिंद पूरा पूरी वसा सकदे ने गुस्से दे विच आया होया तुरिया आ रहा है। दूसरे पासे संगतां सजियां होईयां ने एक पासे मातावां भैणां दूसरे पासे बजुर्ग गुरसिख सजे होए ने गुरु हरगोबिंद पातशाह दा दरबार सजिया होया है दोहां पासियां ते शस्त्रधारी योधे अते जिन्हां दे हत्थां विच माला ते संत महापुरश सजे होए ने मेरे खड़कधारी गुरु तार दुनिया पहुंचे विच रियाड़की आण भाई वेख कंढे ब्यास दे थां सुंदर हरगोबिंदपुर लगे वसाण भाई उन्हां पिंड दा चौधरी खत्री एक मित्र चंदू दा नाल भगवान भाई ओहा ईरखा सी उंदे दिल अंदर जिन्हें चंदू दे लए सी प्राण भाई भरे विच दीवान दे आण के ओह लगा सतगुर ताई तमकान भाई सड़ी बली आई जेड़ी दिल अंदर आखी गया ओह विच अभमान भाई कहा बहुत कुछ गुरां दी शान अंदर सुन के भड़क गए सिख बलवान भाई चहटा अजिहा शिकायो ए चौधरी नूं छड़ी कढ़ के उंदी जान भाई कीता जल प्रवाह फिर लोथ ताई बाकी छड़िया नहीं निशान भाई शीतल खटिया किसे की जंग अंदर
करके गुरां दे नाल कमसान पाई गुरु हरगोबिंद पाशाह नूं लगे दरबार दे विच बुरा भला कहण लगा कहिंदे तुहानू किन्ने इत्थे किया कि बैठन वास्ते तुहानू पता है ये जगह किस दी है ते किस दे नाम है तुहानू पता है इत्थों दा चौधरी कौन है अते ये किस दी रहनुमाई है तुहानू पता है इत्थे आउण वाले नूं मौत नसीब मिलदी है अते उस तो बाद कहण लगा कहिंदे तुहानू भुल गया पिछले दिनां दे विच ही तुहाडे पिता गुरु अर्जन देव जी नूं सरकार ने शहीद किया हुण समा आ गया ये सोचो कि तुहानू केड़ी मौत चाहीदी है जदों इह गल्लां कही जा रही है गुस्से दे विच आया होया कुछ सोचदा नहीं कुछ समझदा नहीं ते ना ही गुरसिखां दी भावना नूं समझदा है ते उस समय ते बाबा बिधी चंद उठिया ते उस भगवान दास घेरड़ नूं ਕਿਵੇਂ ਉਸ ਸਮੇਂ ਤੇ ਸਬਕ ਸਿਖਾਉਂਦਾ ਹੈ ਜਿਹੜਾ ਗੁੱਸੇ ਦੇ ਵਿੱਚ ਆਇਆ ਹੋਇਆ ਗੁਰੂ ਪਾਸ਼ਾ ਨੂੰ ਅਵਾ ਤਵਾ ਬੋਲ ਰਿਹਾ ਜੋ ਕੁਝ ਬੋਲ ਰਿਹਾ ਹੈ ਤੇ ਉਸ ਤੋਂ ਬਾਅਦ ਕਿਵੇਂ ਬਾਬਾ ਬਿਧੀ ਚੰਦ ਸ਼ੀਨਾ ਗੁਰੂ ਕਾ ਸੀਨਾ ਕਿਸ ਤਰ੍ਹਾਂ ਉਸ ਨੂੰ ਸਬਕ ਸਿਖਾਉਂਦੇ ਨੇ ਭਗਵਾਨ ਦਾਸ ਗੁਰੂ ਪਾਸ਼ਾ ਨੂੰ ਮੰਦਾ ਨਾ ਬੋਲ ਤੇ ਸਬਕ ਸਿਖਾਉਂਦਿਆਂ ਹੋਇਆਂ ਕਿਵੇਂ ਭਗਵਾਨ ਦਾਸ ਘਿਰਣ ਨੂੰ ਗੱਡੀ ਚਾੜਦੇ ਨੇ ਆਪ ਜੀ ਦੇ ਸਨਮੁਖ ਵਾਰ ਦੀਆਂ ਲੈਣਾ ਕਮਿਸ਼ਨਰ ਜਥਾ ਬੇਨਤੀ ਇਉਂ ਕਰ ਰਿਹਾ ਜੀ ਲੱਗੇ ਗੁਰਦਰਬਾਰ ਚ ਪਹੁੰਚ ਕੇ ਬੋਲੇ ਘੇਰੜ ਗੁੱਸੇ ਦੇ ਵਿੱਚ ਆ ਦੱਸੋ ਕਿਸ ਤੋਂ ਪੁੱਛ ਕੇ ਬੈਠ ਗਏ ਕਿਸ ਤੋਂ ਪੁੱਛ ਕੇ ਬੈਠ ਗਏ ਛੇਵੇਂ ਗੁਰ ਤੂੰ ਬਾਤ ਬਤਾ ਆਪਣੇ ਨਾਮ ਤੇ ਪੁਰੀ ਵਸਾਉਣ ਲਈ ਆਪਣੇ ਨਾਮ ਤੇ ਪੁਰੀ ਵਸਾਉਣ ਲਈ ਕਿਵੇਂ ਲਈ ਤੂੰ ਬਣਤ ਬਣਾ ਮੇਰੇ ਨਾਮ ਦਾ ਦਬਕਾ ਚੱਲਦਾ ਮੇਰੇ ਨਾਮ ਦਾ ਦਬਕਾ ਚੱਲਦਾ ਮੈਂ ਤੋਂ ਲੈ ਤੂੰ ਜਾਣ ਬਚਾ ਆਪਣੇ ਕਰੀ ਇਕੱਠੇ ਸਿੱਖੜੇ ਆਪਣੇ ਕਰੀ ਇਕੱਠੇ ਸਿੱਖੜੇ ਤੇ ਤੁਰ ਜਾ ਅੰਮ੍ਰਿਤਸਰ ਦੇ ਰਾਹ ਆਪਣੇ ਘਰ ਇਕੱਠੇ ਸਿੱਖੜੇ ਤੁਰ ਜਾ ਅੰਮ੍ਰਿਤਸਰ ਦੇ ਰਾਹ ਇਹ ਸਾਧਨ ਜਿਉਂਦੇ ਛੱਡਣੇ ਸਾਧਨ ਜਿਉਂਦੇ ਛੱਡਣੇ ਜਿਹੜੇ ਰਹੇ ਨੇ ਸਾਥ ਨਿਭਾ ਇਹ ਸਾਧਨ ਜਿਉਂਦੇ ਛੱਡਣੇ ਜਿਹੜੇ ਰਹੇ ਨੇ ਸਾਥ ਨਿਭਾ ਮਾਰਾ ਗਿਣ ਗਿਣ ਤੇਰੇ ਸਾਹਮਣੇ ਮਾਰਾ ਗਿਣ ਗਿਣ ਤੇਰੇ ਸਾਹਮਣੇ ਕਹਿ ਘੇਰੜ ਗੁੱਸੇ ਦੇ ਵਿੱਚ ਆ ਇੰਨੀ ਸੁਣ ਬਿਧੀ ਚੰਦ ਉੱਠਿਆ ਇੰਨੀ ਸੁਣ ਬਿਧੀ ਚੰਦ ਉੱਠਿਆ ਹੁਣ ਚੜ ਗਏ ਕੈਰੀ ਤਾ ਤੌਣੋ ਫੜ ਪਾਪੀ ਮਰੋੜਿਆ ਤੌਣੋ ਫੜ ਪਾਪੀ ਮਰੋੜਿਆ ਇਹਨੂੰ ਦਈਏ ਸਬਕ ਸਿਖਾ ਸੇਵਾ ਕੀਤੀ ਬਿਧੀ ਚੰਦ ਨੇ ਸੇਵਾ ਕੀਤੀ ਬਿਧੀ ਚੰਦ ਨੇ ਲਈਆਂ ਦਿਲ ਦੀਆਂ ਰੀਝਾਂ ਲਾ ਪਾਪੀ ਪਾਪ ਕਮਾਉਂਦਾ ਮਰ ਗਿਆ ਪਾਪੀ ਪਾਪ ਕਮਾਉਂਦਾ ਮਰ ਗਿਆ ਗੁਰੂ ਘਰ ਚੋਂ ਜੁੱਤੀਆਂ ਖਾ ਉਹ ਕੁਝ ਨਹੀਂ ਖਟਦਾ ਜਗਸੀਰ ਸਿਆ ਕੁਝ ਨਹੀਂ ਖਟਦਾ ਜਗਸੀਰ ਸਿਆ ਲੈ ਗੁਰੂ ਨਾ ਮੱਥਾ ਲਾ ਉਹ ਕੁਝ ਨਹੀਂ ਖਟਦਾ ਜਗਸੀਰ ਸਿਆ ਲੈ ਗੁਰੂ ਨਾ ਮੱਥਾ ਲਾ ਸਦਾ ਪਿਆਰ ਚ ਰਹਿਣਾ ਸਿੱਖੀਏ ਚੌਧਰੀ ਭਗਵਾਨ ਦਾਸ ਘੇਰੜ ਜਿਹੜਾ ਗੁੱਸੇ ਦੇ ਵਿੱਚ ਆਇਆ ਹੋਇਆ ਬੋਲ ਰਿਹਾ ਸੀ ਅਬਾ ਤਬਾ ਪਾਪੀ ਪਾਪ ਕਮਾਉਂਦਾ ਹੋਇਆ ਮਰ ਚੁੱਕਾ ਲਾਗੇ ਹੀ ਗੁਰਸਿੱਖਾਂ ਨੇ ਵੇਖਿਆ ਜਦੋਂ ਨਬਜ਼ ਨੂੰ ਵੇਖਿਆ ਤੇ ਉਸ ਸਮੇਂ ਤੇ ਗੁਰੂ ਪਾਸ਼ਾ ਨੂੰ ਕਹਿਣ ਲੱਗੇ ਨੇ ਪਾਸ਼ਾਓ ਇਹ ਪਾਪੀ ਪਾਪ ਕਮਾਉਂਦਾ ਹੋਇਆ ਚਾਲਾ ਮਾਰ ਚੁੱਕਾ ਤੇ ਉਸ ਸਮੇਂ ਤੇ ਬਾਬਾ ਬਿਧੀ ਚੰਦ ਨੂੰ ਗੁਰੂ ਪਾਸ਼ਾ ਕਹਿਣ ਲੱਗੇ ਨੇ ਬਾਬਾ ਜੀ ਤੁਹਾਨੂੰ ਤਾਂ ਕਿਹਾ ਸੀ ਸਬਕ ਸਿਖਾਉਣਾ ਤੇ ਉਸ ਸਮੇਂ ਤੇ ਬਾਬਾ ਬਿਧੀ ਚੰਦ ਕਹਿਣ ਲੱਗਿਆ ਪਾਸ਼ਾਓ ਸਿਖਾਉਣਾ ਤਾਂ ਸਬਕ ਹੀ ਸੀ ਪਰ ਇਹਨੇ ਗੁਰੂ ਦੇ ਸਿੱਖ ਦੀ ਝਾਲ ਹੀ ਨਹੀਂ ਝੱਲ ਸਕਿਆ ਤੇ ਇਸ ਵਿੱਚ ਮੇਰਾ ਕਸੂਰ ਕੀ ਹੈ ਉਸ ਸਮੇਂ ਤੇ ਗੁਰੂ ਪਾਸ਼ਾ ਨੇ ਆਖਿਆ ਕਿ ਇਸ ਨੂੰ ਬਿਆਸ ਦਰਿਆ ਦੇ ਵਿੱਚ ਰੋੜ ਦਿੱਤਾ ਜਾਵੇ ਐਸੇ ਪਾਪੀ ਦਾ ਅੰਤਮ ਸੰਸਕਾਰ ਨਹੀਂ ਕੀਤਾ ਜਾ ਸਕਦਾ ਕਿਉਂਕਿ ਇਸ ਦਾ ਸੰਸਕਾਰ ਦਾ ਧੂੰਆਂ ਜਿਸ ਜਿਸ ਦੀਆਂ ਅੱਖਾਂ ਵਿੱਚ ਪਵੇਗਾ ਉਹ ਗੁਰੂ ਘਰ ਦਾ ਨਿੰਦਕ ਬਣਦਾ ਜਾਵੇਗਾ ਜੇ ਇਸ ਨੂੰ ਦਫਨਾ ਦਿੱਤਾ ਤੇ ਉਹ ਧਰਤੀ ਪਵਿੱਤਰ ਨਹੀਂ ਅਪਵਿੱਤਰ ਹੋ ਜਾਵੇਗੀ ਇਸ ਨੂੰ ਦਰਿਆ ਦੇ ਵਿੱਚ ਰੋੜ ਦਿੱਤਾ ਜਾਵੇ ਅਤੇ ਆਪੇ ਮੱਛੀਆਂ ਨਿਕਲ ਜਾਣਗੀਆਂ ਉਸ ਸਮੇਂ ਤੇ ਦਰਿਆ ਦੇ ਵਿੱਚ ਗੁਰਸਿੱਖਾਂ ਨੇ ਸੁੱਟਿਆ ਹੈ ਦੂਸਰੇ ਪਾਸੇ ਭਗਵਾਨ ਦਾਸ ਦਾ ਪੁੱਤਰ ਰਤਨ ਚੰਦ ਕਿਸੇ ਨੇ ਆ ਕੇ ਸ਼ਿਕਾਇਤ ਲਾਈ ਕਿ ਤੇਰੇ ਪਿਤਾ ਨੂੰ ਗੁਰੂ ਹਰਗੋਬਿੰਦ ਪਾਸ਼ਾ ਨੇ ਮਾਰ ਕੇ ਉਸ ਤੋਂ ਬਾਅਦ ਬਿਆਸ ਦਰਿਆ ਦੇ ਵਿੱਚ ਰੋੜ ਦਿੱਤਾ ਹੈ ਇੱਧਰ ਪਤਾ ਲੱਗਾ ਹੈ ਲੱਗਦਿਆਂ ਸਾਰ ਹੀ ਰੋਂਦਾ ਪਿੱਟਦਾ ਹੋਇਆ
तुरिया जा रहा है ते जलंधर वाल नूं नस तुरिया। जलंधर दा सूबेदार उस वेले अब्दुल्ला खान सी, चंदू दा भाई लाल चंद उसे सूबे दा पेशकार सी, चंदू दा पुत्र करमचंद जलंधर दा मोहालदार अर्थात तहसीलदार सी, जो चौधरी भगवान दास घेरड़ भी चंदू दा संबंधी सी, जो रतन चंद ने रो रो के अपनी कहानी लाल चंद ते करमचंद नू जाके सुनाई। ओह तिन्ने रल के जलंधर दे सूबेदार अब्दुल्ला खां दे कोल जा फरियादी होए ने, रोंदा है पिटदा है ते दसदा है किस तरह गुरु पाशा ने उसके पिता नू मार दिता। पहुंचिया रतन चंद पिट दा जलंधर च, कहिंदा ताही मार मलबूहा सूबेदार दा बाप मेरे ताई, जानो मार हर गोबिंद गुरु नदी च रड़ाया डर ला के सरकार दा, मुगलां दा राज कदों मनदा सिखां दा गुरु, आप सच्चा पातशाह सदावे संसार दा, बागी गुरु ताई जे संभालिया ना वेले सिर दिल्ली तक पहुंचेगा नगारे चोटा मारदा। उस समय ते अब्दुल्ला खान नूं कहिंदा है कि इत्थे भी आके उसने अत्याचार कर दिया होया ते इत्थों तेरा तख्त खो लेना है, फिर तू आखेगा गुरु हरगोबिंद पातशाह ने एक की कर दिता, हुण ही समय है, इस समय नूं आपा वाच लईए। ते नाल ही चुगली लौंदा होया कहिंदा है रतन चंद, कहिंदा गुरु दी बादशाह शाह जहान नाल दुश्मनी है, उन्हूं याद होवेगा कि बादशाह दा बाज गुरु ने नहीं सी मोड़िया, जिस करके अमृतसर विच गुरु नाल जंग होई सी। सो जे तुसी गुरु नूं फड़ के बादशाह दे सामने पेश करोगे ते बहुत वड्डे इनाम पाओगे, बड़े वड्डे अहुदे मिलणगे, जगीरां मिलणगियां, असी सारे आप दे नाल हां, गुरु दे बहुते योधे अमृतसर वाली जंग विच मारे जा चुके हन, एवें थोड़े ही गुरसिख रह गए ने, ओ तुहाडा मुकाबला नहीं कर सकणगे, ओ तां एवें मुफ्त दी ही पल है, आप हुणे ही चढ़ाई करन लई तैयारी करो। सूबेदार जलंधर अब्दुल्ला खां रतन चंद दी इस चाल विच फस गया, उस कोल 15,000 सैना है, उसने उसे वेले तैयारी दा हुक्म दिता। बड़े माण विच आके उसने कहा गुरु हरगोबिंद पातशाह अते उस दे परिवार नू मैं फड़ के लै आवांगा, जेड़े उस नाल सिखड़े रहिंदे ने उन्हां सारिआं नू मैं खत्म कर देवांगा, अते हमेशा वास्ते गुरसिखी नू जेड़े कहिंदे ने गुरसिखी सानू जान तो प्यारी है, उस सिक्खी नू सदा वास्ते खत्म कर देवांगा, नामो निशान मिटा देवांगा। किवें गुस्से दे विच आया होया अब्दुल्ला खान जलंधर दा सूबेदार कह रहा है, आप जी दे सन्मुख खालसा ब्रदर कविशर जथा बेनती इउं कर रहा जी। हो गुस्से दे विच आण के इउं खान ने कहिंदे, गिण गिण के सिख मारने जो बाकी रहिंदे, गिण गिण के सिख मारने जो बाकी रहिंदे, चढ़िया अब्दुल्ला खान है लै लश्कर पारे, सिखी ताई मटावना खान कहिंदे सारे, सिखी ताई मटावना खान कहिंदे सारे, ओ सुते शेरां ताई है हुणे आण जगाया, जीण दी छड आस नू है मार मुकाया, जीण दी छड आस नू है मार मुकाया, सब इकट्ठे तुर पाए गाजी हंकारे, सिखी ताई मटावना खान कहिंदे सारे, सिखी ताई मटावना खान कहिंदे सारे, क्रोध दे यों पांबड़ पड़ के गुरु अते सिख गुरु दे सीने विच रड़के, गुरु अते सिख गुरु दे सीने विच रड़के, नहीं जे आउंदे छड़ने ए सिखड़े सारे, सिखी ताई मटावना खाण कहिंदे सारे, सिखी ताई मटावना खाण कहिंदे सारे, ओ सिख
ਸੁਖੀ ਦੀਏ ਸ਼ਾਨ ਨੂੰ ਸਦਾ ਲਈ ਮਿਟਾਈਏ ਪਰਿਵਾਰ ਸਣੇ ਛੇਵੇਂ ਗੁਰਾਂ ਨੂੰ ਅਸੀਂ ਬੰਨ ਲਿਆਈਏ ਹੋ ਸਿੱਖੀ ਦੀਏ ਸ਼ਾਨ ਨੂੰ ਸਦਾ ਲਈ ਮਿਟਾਈਏ ਪਰਿਵਾਰ ਸਣੇ ਛੇਵੇਂ ਗੁਰਾਂ ਨੂੰ ਅਸੀਂ ਬੰਨ ਲਿਆਈਏ ਪਰਿਵਾਰ ਸਣੇ ਛੇਵੇਂ ਗੁਰਾਂ ਨੂੰ ਅਸੀਂ ਬੰਨ ਲਿਆਈਏ ਛੇਵੇਂ ਗੁਰਾਂ ਨੂੰ ਫੜਨ ਲਈ ਕਰ ਲਏ ਤਿਆਰੇ ਸਿੱਖੀ ਤਾਈ ਮਟਾਵਣਾ ਖਾਣ ਕਹਿੰਦੇ ਸਾਰੇ ਸਿੱਖੀ ਤਾਈ ਮਟਾਵਣਾ ਖਾਣ ਕਹਿੰਦੇ ਸਾਰੇ ਹੋ ਮਾਲਾ ਫੇਰਨੇ ਸਾਧ ਜੋ ਆਪਾਂ ਇੱਕ ਨਾ ਛੱਡੀਏ ਹਰਾ ਹੈਦਰੀ ਇਸਲਾਮ ਦਾ ਉੱਥੇ ਝੰਡਾ ਗੱਡੀਏ ਹਰਾ ਹੈਦਰੀ ਇਸਲਾਮ ਦਾ ਉੱਥੇ ਝੰਡਾ ਗੱਡੀਏ ਜਗਸੀਰ ਸਿੰਘ ਲੱਗੇ ਕਰਨੇ ਓ ਜੰਗ ਲਈ ਤਿਆਰੇ ਸਿੱਖੀ ਤਾਈ ਮਟਾਵਣਾ ਖਾਣ ਕਹਿੰਦੇ ਸਾਰੇ ਸਿੱਖੀ ਤਾਈ ਮਟਾਵਣਾ ਖਾਣ ਕਹਿੰਦੇ ਸਾਰੇ ਗੁੱਸੇ ਦੇ ਵਿੱਚ ਆਇਆ ਹੋਇਆ ਅਬਦੁੱਲਾ ਖਾਨ ਕਹਿ ਰਿਹਾ ਕਹਿੰਦਾ ਮੈਂ ਸਿੱਖੀ ਦਾ ਨਾਮੋ ਨਿਸ਼ਾਨ ਮਿਟਾ ਦਿਆਂਗਾ ਸੜ ਬੜ ਕੇ ਕੋਲੇ ਹੋ ਗਿਆ ਸੀ ਸੂਬਾ ਅਬਦੁੱਲਾ ਖਾਨ ਉਹਦੀਆਂ ਅੱਖਾਂ ਦੇ ਵਿੱਚ ਲਹੂ ਛੱਡਿਆ ਤੇ ਧੂਲੀ ਹੱਥ ਕਿਰਪਾਨ ਕਹਿੰਦਾ ਫੜ ਲਓ ਛੇਵੇਂ ਗੁਰੂ ਨੂੰ ਲਓ ਮਰਦੋ ਜਿੱਤ ਮੈਦਾਨ ਝੱਟ ਚੜ ਪਏ ਖਾਨ ਸੀ ਗੱਜ ਦੇ ਲੈ ਤੇਗਾਂ ਤੀਰ ਕਮਾਨ ਉਹਨਾਂ ਹੱਥੀਂ ਮੋਲੀਆਂ ਬੱਧੀਆਂ ਪੂਰੇ ਡਾਢੇ ਵਿੱਚ ਅਭਿਮਾਨ ਪਏ ਨੱਚਣ ਘੋੜੇ ਅਥਰੇ ਉੱਡੇ ਧੂੜ ਚੜੀ ਅਸਮਾਨ ਕੌਣ ਅੜੂ ਅਸਾਂ ਦੇ ਸਾਹਮਣੇ ਸਭ ਆਖਣ ਸ਼ੈਲ ਜਵਾਨ ਸੀ ਗੁਰਮੁਖ ਜਿੱਤਣ ਵਾਸਤੇ ਗਏ ਨਦੀ ਕਿਨਾਰੇ ਆਨ ਬੜੇ ਹੀ ਜੋਸ਼ ਦੇ ਵਿੱਚ ਤੁਰੇ ਆ ਰਹੇ ਨੇ 94 ਜਰਨੈਲ ਬੈਰਮ ਖਾਂ ਮੁਹੰਮਦ ਖਾਂ ਬਲਵੰਡ ਖਾਂ ਅਲੀ ਬਖਸ਼ ਇਮਾਮ ਬਖਸ਼ ਸੂਬੇ ਦੇ ਦੋਵੇਂ ਪੁੱਤਰ ਨਬੀ ਬਖਸ਼ ਕਰੀਮ ਬਖਸ਼ ਰਤਨ ਚੰਦ ਕਰਮ ਚੰਦ ਆਦਿਕ ਹੋਰ ਵੀ ਬਹੁਤ ਸਾਰੇ ਜਰਨੈਲ ਤੇ 15,000 ਮੁਲਖਈਆ ਲੈ ਕੇ ਚੜੇ ਨੇ ਇੱਧਰ ਹਜ਼ੂਰ ਨੂੰ ਪਤਾ ਲੱਗ ਗਿਆ ਕਿ ਚੌਧਰੀ ਘੇਰੜ ਦਾ ਪੁੱਤਰ ਰਤਨ ਚੰਦ ਸੂਬਾ ਜਲੰਧਰ ਕੋਲ ਫਰਿਆਦ ਲੈ ਕੇ ਗਿਆ ਹੈ ਫੌਜਾਂ ਆ ਰਹੀਆਂ ਨੇ ਜੋ ਕਿ ਯੁੱਧ ਹੋਣਾ ਹੈ ਗੁਰਦੇਵ ਨੇ ਬਾਬਾ ਬਿਧੀ ਚੰਦ ਨੂੰ ਕਿਹਾ ਕਿ ਤਿਆਰੀ ਕਰੋ ਉਸ ਤੋਂ ਪਹਿਲਾਂ ਕਿਲ੍ਹਾ ਤਿਆਰ ਕਰ ਲਓ ਕਿਲ੍ਹਾ ਬਣਾ ਕੇ ਲੋੜੀਂਦਾ ਜੋ ਕਿ ਸਿੱਕਾ ਦਾਣਾ ਪੱਠਾ ਤਿਆਰ ਕਰਕੇ ਰੱਖ ਲਵੋ ਤਿਆਰ ਬਰ ਤਿਆਰ ਜੰਗ ਲਈ ਹੋ ਜਾਵੋ ਜੰਗ ਵਾਸਤੇ ਸਿੱਖਾਂ ਨੇ ਦਿਲ ਵਿੱਚ ਵਿਆਹ ਨਾਲੋਂ ਵੀ ਵੱਧ ਕੇ ਚਾਹ ਮਾਨਿਆ ਹੈ ਨਾਮਵਰ ਸੂਰਮੇ ਭਾਈ ਬਿਧੀ ਚੰਦ ਭਾਈ ਜੱਟੂ ਭਾਈ ਕਲਿਆਣਾ ਭਾਈ ਨਾਨੂ ਭਾਈ ਪੈਰਾਗਾ ਭਾਈ ਮਥੁਰਾ ਭਾਈ ਜਗਨਨਾਥ ਭਾਈ ਭਗਤੂ ਭਾਈ ਪਰਸਰਾਮ ਭਾਈ ਜਤੀਮਲ ਭਾਈ ਮੋਲਕ ਆਦਿ ਡਟੇ ਨੇ ਜਦੋਂ ਅਬਦੁੱਲਾ ਖਾਨ ਇੱਧਰੋਂ ਫੌਜ ਲੈ ਕੇ ਆ ਰਿਹਾ ਹੈ ਦੂਸਰੇ ਪਾਸੇ ਗੁਰੂ ਹਰਗੋਬਿੰਦ ਪਾਤਸ਼ਾਹ ਜੰਗ ਦੇ ਮੈਦਾਨ ਵਿੱਚ ਜਾਣ ਵਾਸਤੇ ਕਿਵੇਂ ਤਿਆਰੀ ਕਰ ਰਹੇ ਨੇ ਆਪ ਜੀ ਦੇ ਸਨਮੁਖ ਸਾਕੇ ਦੀਆਂ ਲੈਣਾ ਕਮਿਸ਼ਨ ਜਥਾ ਬੇਨਤੀ ਇਉਂ ਕਰ ਰਿਹਾ ਜੀ ਚੜ ਪਏ ਸੱਚੇ ਪਾਤਸ਼ਾਹ ਪਾਤਸ਼ਾਹ ਲਾਈ ਚੋਟ ਨਗਾਰੇ ਚੜ ਪਏ ਸੱਚੇ ਪਾਤਸ਼ਾਹ ਲਾਈ ਚੋਟ ਨਗਾਰੇ ਨਾਲ ਬਿਧੀ ਚੰਦ ਸੂਰਮੇ ਸੂਰਮੇ ਨੇ ਯੋਧੇ ਪਾਰੇ ਨਾਲ ਬਿਧੀ ਚੰਦ ਸੂਰਮੇ ਨੇ ਯੋਧੇ ਪਾਰੇ ਹੋ ਚੜ ਪਏ ਸੱਚੇ ਪਾਤਸ਼ਾਹ ਪਾਤਸ਼ਾਹ ਲਾਈ ਚੋਟ ਨਗਾਰੇ ਚੜ ਪਏ ਸੱਚੇ ਪਾਤਸ਼ਾਹ ਲਾਈ ਚੋਟ ਨਗਾਰੇ ਨਾਲ ਬਿਧੀ ਚੰਦ ਸੂਰਮੇ ਸੂਰਮੇ ਨੇ ਯੋਧੇ ਪਾਰੇ ਨਾਲ ਬਿਧੀ ਚੰਦ ਸੂਰਮੇ ਨੇ ਯੋਧੇ ਪਾਰੇ ਹੋ ਡਰਦੇ ਨੀ ਉਹ ਮੌਤ ਤੋਂ ਨਾ ਕਦੇ ਵਿਹਾਰੇ ਡਰਦੇ ਨੀ ਉਹ ਮੌਤ ਤੋਂ ਨਾ ਕਦੇ ਵਿਹਾਰੇ ਡਰਦੇ ਨੀ ਉਹ ਮੌਤ ਤੋਂ ਨਾ ਕਦੇ ਵਿਹਾਰੇ ਸ਼ਸਤਰ ਸਜਾ ਕੇ ਚੱਲ ਪੈ ਨੇ ਗੁਰੂ
ਜਿਉ ਮਾਰਨ ਲਈ ਸ਼ਿਕਾਰੇ ਤੇ ਗਾਂ ਹੱਥਾਂ ਵਿੱਚ ਉਹ ਮਾਰਨ ਲਈ ਸ਼ਿਕਾਰੇ ਬਿਜਲੀ ਵਿੱਚ ਇਹ ਬਦਲਾ ਬਦਲਾ ਹੈ ਚਮਕਾ ਮਾਰੇ ਬਿਜਲੀ ਵਿੱਚ ਇਹ ਬਦਲਾ ਹੈ ਚਮਕਾ ਮਾਰੇ ਉਹ ਜੰਗ ਲੜਨ ਲਈ ਸੂਰਮਿਆਂ ਸੂਰਮਿਆਂ ਕਰ ਲਏ ਤਿਆਰੇ ਜੰਗ ਲੜਨ ਲਈ ਸੂਰਮਿਆਂ ਕਰ ਲਏ ਤਿਆਰੇ ਵੈਰੀ ਤਾਂ ਹੀ ਮਾਰਨਾ ਸਿੱਖ ਕਹਿੰਦੇ ਸਾਰੇ ਵੈਰੀ ਤਾਂ ਹੀ ਮਾਰਨਾ ਮਾਰਨਾ ਸਿੱਖ ਕਹਿੰਦੇ ਸਾਰੇ ਵੈਰੀ ਤਾਂ ਹੀ ਮਾਰਨਾ ਸਿੱਖ ਕਹਿੰਦੇ ਸਾਰੇ ਜੋ ਸਿੱਖੀ ਖਾਤਰ ਜੂਝਦੇ ਨਾ ਕਦੇ ਵਿਹਾਰੇ ਸਿੱਖੀ ਖਾਤਰ ਜੂਝਦੇ ਨਾ ਕਦੇ ਵਿਹਾਰੇ ਖਾਲਸੇ ਵੀਰੇ ਆਖਦੇ ਆਖਦੇ ਸਿੱਖ ਸਿੱਧਕੀ ਸਾਰੇ ਖਾਲਸੇ ਵੀਰੇ ਆਖਦੇ ਸਿੱਖ ਸਿੱਧਕੀ ਸਾਰੇ ਗੁਰਦੇਵ ਨੇ ਫੌਜਾਂ ਨੂੰ ਕਈ ਜਥਿਆਂ ਵਿੱਚ ਵੰਡ ਕੇ ਵੱਖ ਵੱਖ ਮੋਰਚਿਆਂ ਵਿੱਚ ਤਾਇਨਾਤ ਕਰ ਦਿੱਤਾ ਇੱਧਰ ਸੂਬੇਦਾਰ ਅਬਦੁੱਲਾ ਖਾਨ ਨੇ ਵੀ ਆਪਣੀਆਂ ਫੌਜਾਂ ਨੂੰ ਵੱਖ ਵੱਖ ਵੰਡ ਕੇ ਕਮਾਨ ਦੇ ਦਿੱਤੀ ਹੈ ਦੂਸਰੇ ਪਾਸੇ ਸਭ ਤੋਂ ਅੱਗੇ ਮੁਹੰਮਦ ਖਾਂ ਵਧੀਆ ਹੈ ਜਿਹਦੇ ਕੋਲ 1000 ਸਵਾਰ ਹੈ ਉਹਦੇ ਮੁਕਾਬਲੇ 'ਤੇ ਭਾਈ ਜੱਟੂ ਜੀ ਜਿਸ ਕੋਲ 200 ਗੁਰਸਿੱਖ ਨੇ ਆਪਸ ਦੇ ਵਿੱਚ ਦੋਨਾਂ ਪਾਸਿਆਂ 'ਤੇ ਯੁੱਧ ਹੋਣ ਲੱਗਾ ਹੈ ਗੋਲੀਆਂ ਤੀਰਾਂ ਦੀ ਵਰਖਾ ਹੋਣ ਲੱਗੀ ਹੈ ਰਣ ਤੱਤੇ ਵਿੱਚ ਯੁੱਧ ਹੁੰਦਾ ਹੈ ਸਾਂਝੇ ਵਾਰ ਨਾਲ ਮੁਹੰਮਦ ਖਾਂ ਅਤੇ ਭਾਈ ਜੱਟੂ ਜੀ ਸ਼ਹੀਦ ਹੋ ਜਾਂਦੇ ਨੇ ਦੋਨਾਂ ਪਾਸਿਆਂ 'ਤੇ ਦੋਨਾਂ ਸਰਦਾਰਾਂ ਦੀ ਫੌਜ ਤਕਰੀਬਨ ਸਾਰੀ ਹੀ ਕੱਟ ਮਰ ਜਾਂਦੀ ਹੈ ਅਤੇ ਖਾਲੀ ਮੋਰਚੇ ਸਾਥੀ ਸਰਦਾਰ ਮੱਲ ਲੈਂਦੇ ਨੇ ਹੁਣ ਸਾਰੇ ਮੋਰਚਿਆਂ ਨੇ ਅੰਧਾ ਧੁੰਦ ਗਹਿ ਗੱਚ ਲੜਾਈ ਲੜੀ ਹਨੇਰਾ ਪੈਣ 'ਤੇ ਲੜਾਈ ਬੰਦ ਹੋ ਗਈ ਅਗਲੇ ਦਿਨ ਵੀ ਸਵੇਰ ਤੋਂ ਲੈ ਕੇ ਸ਼ਾਮ ਤੱਕ ਖੂਨ ਡੋਲਵੀਂ ਲੜਾਈ ਖੇਡਦੇ ਰਹੇ ਦੋਹਾਂ ਪਾਸਿਆਂ ਤੋਂ ਨਾਮਵਰ ਯੋਧੇ ਸ਼ਹੀਦ ਹੁੰਦੇ ਜਾ ਰਹੇ ਨੇ ਸਿੱਖਾਂ ਵੱਲੋਂ ਭਾਈ ਮਥਰਾ ਭਾਈ ਕਲਿਆਣਾ ਭਾਈ ਨਾਨੂ ਭਾਈ ਜਗਨਾ ਭਾਈ ਕ੍ਰਿਸ਼ਨਾ ਆਦਿ ਸਿੱਧਕੀ ਯੋਧੇ ਸ਼ਹੀਦ ਹੋ ਗਏ ਨੇ ਉੱਧਰ ਵੈਰੀ ਦਲ ਵਿੱਚੋਂ ਬੈਰਮ ਖਾਂ ਬਲਵੰਡ ਖਾਂ ਅਲੀ ਬਖਸ਼ ਇਮਾਮ ਬਖਸ਼ ਆਦਿਕ ਜਿਹੜੇ ਨੇ ਸੂਰਬੀਰ ਯੋਧੇ ਉਹ ਵੀ ਤੇਗ ਦੀ ਤਲਵਾਰ ਦੀ ਭੇਟ ਚੜ੍ਹ ਚੁੱਕੇ ਨੇ ਸੂਬੇ ਦੀ ਅੱਧੀ ਤੋਂ ਜ਼ਿਆਦਾ ਫੌਜ ਮਾਰੀ ਜਾ ਚੁੱਕੀ ਹੈ ਚਾਰ ਛੁਪੇਰੇ ਲੋਥਾਂ ਹੀ ਲੋਥਾਂ ਦਿਸ ਰਹੀਆਂ ਨੇ ਤੀਸਰਾ ਦਿਨ ਚੜ੍ਹਨ 'ਤੇ ਸੂਬੇਦਾਰ ਦਾ ਪੁੱਤਰ ਨਬੀ ਬਖਸ਼ ਫੌਜ ਲੈ ਕੇ ਅੱਗੇ ਵਧਿਆ ਅਤੇ ਪਾਤਸ਼ਾਹ ਨੇ ਮੋਰਚੇ ਵੱਲ ਵਧਿਆ ਉਸ ਨੂੰ ਭਾਈ ਪਰਸਰਾਮ ਨੇ ਰੋਕ ਲਿਆ ਅਤੇ ਦੂਸਰੇ ਪਾਸੇ ਪਰਸਰਾਮ ਦੀ ਤੇਗ ਦਾ ਵਾਰ ਕਰਕੇ ਚੀਰ ਕੇ ਨਬੀ ਬਖਸ਼ ਨੂੰ ਧਰਤੀ 'ਤੇ ਸੁੱਟ ਦਿੱਤਾ ਹੈ ਉਸ ਦੀ ਫੌਜ ਪਰਸਰਾਮ 'ਤੇ ਟੁੱਟ ਕੇ ਪੈ ਚੁੱਕੀ ਹੈ ਪਤ ਸਿੱਧਕੀ ਸੂਰਮਾ ਭਾਈ ਪਰਸਰਾਮ ਵੀ ਸ਼ਹੀਦ ਹੋ ਗਏ ਨੇ ਭਰਾ ਦਾ ਬਦਲਾ ਲੈਣ ਲਈ ਸੂਬੇ ਦਾ ਦੂਜਾ ਪੁੱਤਰ ਕਰੀਮ ਬਖਸ਼ ਨਾਰੇ ਮਾਰਦਾ ਹੋਇਆ ਅੱਲਾਹੂ ਅਕਬਰ ਕਹਿੰਦਾ ਹੋਇਆ ਅੱਗੇ ਵਧਿਆ ਉਹਦੇ ਨਾਲ ਕਰਮ ਚੰਦ ਚੜ੍ਹਿਆ ਉਹ ਲੋਹਾ ਲਾਖਾ ਹੋ ਕੇ ਸਹੁੰ ਖਾ ਕੇ ਕਹਿਣ ਲੱਗਾ ਮੈਂ ਸਿੱਖਾਂ ਸਣੇ ਗੁਰੂ ਨੂੰ ਤਬਾਹ ਕਰ ਦੇਵਾਂਗਾ ਇੱਧਰ ਗੁਰੂ ਦਾ ਬਹਾਦਰ ਯੋਧਾ ਭਾਈ ਬਿਧੀ ਚੰਦ ਸ਼ੀਨਾ ਇਹਨਾਂ ਦੋਹਾਂ ਜਰਨੈਲਾਂ ਦਾ ਮੁਕਾਬਲਾ ਕਰਨ ਵਾਸਤੇ ਅੱਗੇ ਵਧਿਆ ਆਪਸ ਦੇ ਵਿੱਚ ਕਿਵੇਂ ਯੁੱਧ ਹੁੰਦਾ ਹੈ ਕਿਵੇਂ ਤਲਵਾਰਾਂ ਢਾਲਾਂ ਖੜਕਦੀਆਂ ਨੇ ਜੰਗ ਦੇ ਮੈਦਾਨ ਦੇ ਵਿੱਚ ਕਿਵੇਂ ਫੈਸਲਾ ਹੁੰਦਾ ਰਣ ਤੱਤੇ ਵਿੱਚ ਕਿਸ ਤਰ੍ਹਾਂ ਯੁੱਧ ਹੁੰਦਾ ਆਪ ਜੀ ਦੇ ਸਨਮੁਖ ਉਸ ਜੰਗ ਦਾ ਵੇਰਵਾ ਕਵੀਸ਼ਰ ਜਥਾ ਬੇਨਤੀ ਇਉਂ ਕਰ ਰਿਹਾ ਜੀ ਜੰਗ ਮੱਚਿਆ ਕਮਸਾਨ ਦਾ ਸਿਰ ਦੀ ਬਾਜੀ ਲਾਵਣ ਧਰਤੀ ਖੂਨ ਦੇ ਨਾਲ ਇਉਂ ਫਿਰ ਰੰਗੀ ਜਾਵਣ ਜੰਗ ਮੱਚਿਆ ਕਮਸਾਨ ਦਾ ਸਿਰ ਦੀ ਬਾਜੀ ਲਾਵਣ ਧਰਤੀ ਖੂਨ ਦੇ ਨਾਲ ਇਉਂ ਫਿਰ ਰੰਗੀ ਜਾਵਣ ਵੱਡ
बरसरी वद वद के मारना ढाला ते गाबरचियां सब लिशका मारना सिखा दी चल दी तेग अगे रण कोई न खड़ दे रण तते विच इस तरह ने योदे लड़ दे ओ मौदी काटी उतारिया नवी बख्शियां कारी मौदी काटी उतारिया नवी बख्शियां कारी करीम चंद अगे वददा करके तैयारी पीर दा बदला लैण लई छाती ने तन दे वीर दा बदला लैण लई छाती ने तन दे रण तत्ते विच इस तरह ने योदे लड़ दे करम चंद ने गुस्से विच है केरा पाया कहिंदा गुरु नू फड़ लैणा सौं खा के आया ਦੀ ਚੰਦ ਨੇ ਉਹਨੂੰ ਕਾਬੂ ਕਰਕੇ ਰਣ ਤੱਤੇ ਵਿੱਚ ਇਸ ਤਰ੍ਹਾਂ ਨੇ ਯੋਧੇ ਲੜਦੇ ਬਿਧੀ ਚੰਦ ਦੀ ਤੇਗਿਓ ਦੁਸ਼ਮਣ ਤੇ ਚੱਲੇ ਜਿੱਧਰ ਜਾਵੇ ਜੰਗ ਚ ਮਚਾਉਂਦੀ ਤੜ ਥੱਲੇ ਸਿੱਖਾਂ ਦੀ ਚੱਲਦੀ ਤੇਗ ਅੱਗੇ ਰਣ ਕੋਈ ਨਾ ਖੜਦੇ ਰਣ ਤੱਤੇ ਵਿੱਚ ਇਸ ਤਰ੍ਹਾਂ ਨੇ ਯੋਧੇ ਲੜਦੇ ਓ ਜਿੱਤ ਹਾਰ ਦਾ ਫੈਸਲਾ ਹੁਣ ਕਰਨਾ ਜਗਸੀਰ ਸਿੰਘਾਂ ਲੁੱਤ ਤਰਤ ਤੇ ਨੇ ਡਿੱਗਦੀਆਂ ਜਾਵਣ ਜਿਵੇਂ ਪੱਕੇ ਬੇਰ ਨੇ ਬੇਰੀ ਤੋਂ ਚੜਦੇ ਜਿਵੇਂ ਪੱਕੇ ਬੇਰ ਨੇ ਬੇਰੀ ਤੋਂ ਚੜਦੇ ਰਣ ਤੱਤੇ ਵਿੱਚ ਇਸ ਤਰ੍ਹਾਂ ਨੇ ਯੋਧੇ ਲੜਦੇ ਰਣ ਤੱਤੇ ਵਿੱਚ ਇਸ ਤਰ੍ਹਾਂ ਨੇ ਯੋਧੇ ਲੜਦੇ ਜੰਗ ਦੇ ਮੈਦਾਨ ਦੇ ਵਿੱਚ ਖੂਨ ਡੋਲਵੀਂ ਲੜਾਈ ਚੱਲ ਰਹੀ ਏ ਕਰੀਮ ਬਖਸ਼ ਨੂੰ ਮਾਰ ਕੇ ਕਰਮ ਚੰਦ ਨੂੰ ਜਿਉਂਦਾ ਫੜ ਕੇ ਬਿਧੀ ਚੰਦ ਨੇ ਛੇਵੇਂ ਪਾਤਸ਼ਾਹ ਦੇ ਸਾਹਮਣੇ ਪੇਸ਼ ਕੀਤਾ ਏ ਬਖਸ਼ਿਸ਼ ਪਿਤਾ ਦੀ ਬਿਧੀ ਚੰਦ ਨੇ ਕਿਹਾ ਭਾਈ ਜੀ ਅਸੀਂ ਕਾਬੂ ਆਏ ਉੱਤੇ ਵਾਰ ਨਹੀਂ ਕਰਨਾ ਛੱਡ ਦਿਓ ਇਸ ਨੂੰ ਗੁਰਦੇਵ ਦਾ ਹੁਕਮ ਪਾ ਕੇ ਬਿਧੀ ਚੰਦ ਨੇ ਇਸ ਨੂੰ ਛੱਡ ਦਿੱਤਾ ਇਸ ਤੇ ਸੂਬੇਦਾਰ ਅਬਦੁੱਲਾ ਖਾਨ ਨੇ ਕਿਹਾ ਹੈ ਹੁਣੇ ਹੀ ਵੇਖ ਕੇ ਆਏ ਹਾਂ ਉਸ ਕੋਲ ਮਸਾਂ ਗਿਣਤੀ ਦੇ ਸਿੱਖ ਰਹਿ ਗਏ ਨੇ ਜੇ ਆਪਾਂ ਤਿੰਨੇ ਰਲ ਕੇ ਰਤਨ ਚੰਦ ਦੇ ਨਾਲ ਰਲ ਕੇ ਤੇ ਹੱਲਾ ਕਰ ਦਈਏ ਤੇ ਇਸ ਉੱਪਰ ਜਿੱਤ ਪ੍ਰਾਪਤ ਹੋ ਜਾਵੇਗੀ ਉਸ ਸਮੇਂ ਤੇ ਰਤਨ ਚੰਦ ਚੜ੍ਹਿਆ ਕਰਮ ਚੰਦ ਅਤੇ ਨਾਲ ਹੀ ਸੂਬੇਦਾਰ ਅਬਦੁੱਲਾ ਖਾਨ ਤੁਰਿਆ ਹੈ ਪਾਤਸ਼ਾਹ ਵੱਲ ਵਧੇ ਜਾ ਰਹੇ ਨੇ ਰਣ ਤੱਤੇ ਵਿੱਚ ਦੋਹਾਂ ਪਾਸਿਆਂ 'ਤੇ ਜੰਗ ਮੱਚ ਰਹੀ ਏ ਅਤੇ ਉਸ ਸਮੇਂ 'ਤੇ ਸੂਰਬੀਰ ਯੋਧੇ ਧਰਤੀ 'ਤੇ ਡਿੱਗਦੇ ਜਾ ਰਹੇ ਨੇ ਖੂਨ ਡੋਲਵੀਂ ਲੜਾਈ ਹੋ ਰਹੀ ਏ ਇੱਧਰ ਬਾਬਾ ਬਿਧੀ ਚੰਦ ਵੀ ਜੰਗ ਦੇ ਮੈਦਾਨ ਦੇ ਵਿੱਚ ਤੇਗ ਚਲਾ ਰਹੇ ਨੇ ਸੂਰਬੀਰ ਯੋਧੇ ਖੂਨ ਦੀ ਹੋਲੀ ਖੇਡ ਰਹੇ ਨੇ ਬਾਬਾ ਬਿਧੀ ਚੰਦ ਜੀ ਆਪਣੀ ਤੇਗ ਦੇ ਵਾਰ ਦੇ ਨਾਲ ਖਾਨਾਂ ਦੇ ਡੱਕਰੇ ਕਰਦੇ ਜਾ ਰਹੇ ਨੇ ਰਣ ਤੱਤੇ ਵਿੱਚ ਇਸ ਤਰ੍ਹਾਂ ਤੇਗ ਚੱਲਦੀ ਏ ਜਿਵੇਂ ਅਸਮਾਨ ਦੇ ਵਿੱਚ ਬਿਜਲੀ ਚਮਕਦੀ ਹੋਵੇ ਇਸ ਤਰ੍ਹਾਂ ਢਾਲਾਂ ਦੇ ਉੱਪਰ ਤੇਗਾਂ ਖੜਕਦੀਆਂ ਹੋਈਆਂ ਲਿਸ਼ਕਾਰੇ ਮਾਰ ਰਹੀਆਂ ਨੇ ਇੱਧਰ ਗੁਰੂ ਹਰਗੋਬਿੰਦ ਪਾਤਸ਼ਾਹ ਜੰਗ ਦੇ ਮੈਦਾਨ ਦੇ ਵਿੱਚ ਆਏ ਨੇ ਕਹਿਣ ਲੱਗੇ ਨੇ ਜੰਗ ਦੇ ਮੈਦਾਨ ਦਾ ਆਖਰੀ ਫੈਸਲਾ ਹੁਣ ਅਸੀਂ ਕਰਾਂਗੇ ਤਿੰਨ ਦਿਨ ਹੋ ਚੁੱਕੇ ਨੇ ਅੱਜ ਤੀਸਰਾ ਦਿਨ ਹੈ ਸ਼ਾਮਾਂ ਦਾ ਵਕਤ ਹੈ ਅਤੇ ਗੁਰੂ ਪਾਤਸ਼ਾਹ ਕਹਿਣ ਲੱਗੇ ਨੇ ਹੁਣ ਰਣ ਤੱਤੇ ਦੇ ਮੈਦਾਨ ਦਾ ਫੈਸਲਾ ਕੀਤਾ ਜਾਵੇਗਾ ਸੱਚ ਦੇ ਪੱਲੇ ਹੀ ਜਿੱਤ ਨਸੀਬ ਹੋਏਗੀ ਗੁਰੂ ਹਰਗੋਬਿੰਦ ਪਾਤਸ਼ਾਹ ਜੰਗ ਦੇ ਮੈਦਾਨ ਦੇ ਵਿੱਚ ਆਪਣੀ ਤੇਗ ਦੇ ਜ਼ੋਰ ਵਿਖਾ ਰਹੇ ਨੇ ਮੀਰੀ ਦੀ ਸ੍ਰੀ ਸਾਹਿਬ ਦਾ ਫਾਲਾ ਟੁੱਟ ਜਾਂਦਾ ਹੈ ਗੁਰੂ ਹਰਗੋਬਿੰਦ ਪਾਤਸ਼ਾਹ ਪਿੱਛੇ ਹਟਦੇ ਨੇ ਅਬਦੁੱਲਾ ਖਾਨ ਹੰਕਾਰ ਦੇ ਵਿੱਚ ਕਹਿਣ ਲੱਗਾ ਗੁਰੂ ਹਰਗੋਬਿੰਦ ਤੂੰ ਤਾਂ ਕਹਿੰਦਾ ਸੀ ਕਿ ਮੈਂ ਜੰਗ ਦੇ ਮੈਦਾਨ ਦਾ ਆਖਰੀ ਫੈਸਲਾ ਕਰਕੇ ਜਿੱਤ ਨਸੀਬ ਕਰਾਂਗਾ ਪਰ ਤੂੰ ਤਾਂ ਪਿੱਛੇ ਹਟਦਾ ਜਾ ਰਿਹਾ ਗੁਰੂ ਹਰਗੋਬਿੰਦ ਪਾਤਸ਼ਾਹ ਕਹਿਣ ਲੱਗੇ ਨੇ ਮੈਂ ਹਾਰ ਕੇ ਪਿੱਛੇ ਨਹੀਂ ਹਟਣ ਲੱਗਾ ਤੁਹਾਡੇ ਇਸ ਵਾਰ ਦਾ ਜਵਾਬ ਵਾਰ ਦੇ ਵਿੱਚ ਦੇਣ ਲੱਗਾ ਹਾਂ ਰੋਹ ਵਿੱਚ ਆ ਕੇ ਸਤਿਗੁਰੂ ਫਿਰ ਤੀਰ ਚੜਾਇਆ ਤਣਕੇ ਜਿਉਂ ਇਉਂ ਖਾਨ ਜੀ ਕਿਉਂ ਆਣ ਚਲਾਇਆ ਛਾਤੀ ਵਿੰਨ ਕੇ ਨਿਕਲਿਆ ਉਹ ਖੂਨ ਤਿਹਾਇਆ ਤੀਰ ਦੂਸਰਾ ਸਤਿਗੁਰਾਂ ਜਦ ਫੇਰ ਚਲਾਇਆ ਕਾਲ ਘੇਰ ਕੇ ਰਤਨ ਨੂੰ ਲੈ ਸਾਵੇਂ ਆਇਆ ਡਿੱਗਾ ਉਹ ਵੀ ਘਾਲ ਹੋ ਕੇ ਜਮਕਾਲ ਸਧਾਇਆ ਕਲਾ ਰਹਿ ਗਿਆ ਕਰਮ ਚੰਦ ਡਾਢਾ ਘਬਰਾਇਆ
तीर तीसरा उस दे हिस्से विच आया लै नजारा खान जी ओ जगह सदाया बख्शी फतेह अकाल ने गुर शुकर मनाया गुरु हरगोबिंद पाशाह ने रण तत्ते दे मैदान दे विच आखरी फैसला कर दिया होया तंदी नूं टणकाउंदिया होया तीन वारों वार तीर चढ़ाए ने ते तिन्हां दी छाती दे विच विणदे होए तीर हे इउं जा रहे ने जी खान मार ललकारे हल्ला बोलिया चढ़िया जंग दा सिंघा नू चा दोवे पास्यों तेग है चल दी दिता तरते आकाश कंबा लोहे उते लोहा खड़कदा नदियां खून दियां दित्तियां वहाने जे तीर तलवारा बर्चियां रहियां जोधियां दे खून च नहा इधर जंग विच आए गुरु साहब ने मेरी पीरी तलवार सजा कोड़ा गुरां दा मैदान विच बुकदा दिता रण विच पड़ तूपा फिर खिच रही वैरियां दे सत्थर विशा करे वैरियां दे गिण डकरे दिते पला विच सत्थर विशा तिन्नों जोश नाल वधे जद सूरमे कहिंदे दियांगे साब मुका बिदी चंद ताई फेर गुरा आखिया असी देवांगे सब नू चुका पेड़ खाली कर जंग दे मैदान दा पेड़ खाली कर जंग दे मैदान दा तोरिए पापी नू जन्नत देरा फिर सत करतार गुरा आखिया रहने तंदी ताई फेर टुनका उस अकाल नू छेवें गुरा सिमर के ले तंदी ते तीर चढ़ा वारो वारी फेर ललकार के कहा जान लो पापी ओ बचा जग सीर सिंगा छड़े गुरा तीर ने छातियां विन दे जाने पापी जद डिग पै तरत ते दिता जितना बिगल बजा जंग दे मैदान दा आखरी फैसला कर दिया होया गुरदेव ने पहले तीर चलाए ने पहले तीर दे नाल सूबेदार अब्दुल्ला खां धरती ते जा डिग्या लागे खड़ा रतन चंद अजे संभलिया भी नहीं सी दूजा तीर उसकी छाती विच लंघा दिता दोहां दियां लोथां अलग अलग तड़फदियां होईयां दिखियां करमचंद वेख के हैरान हो गया ते डरदा होया भजन लगा पर गुरदेव का तीसरा तीर उंदी हिक विच दी पार हो गया तिन्हां दा मरना वेख के फौज नठ गई सी ते सिखां दा निशान उस जगह ते झूलदा दिखिया ज्ञानी ज्ञान सिंह जी तवारीख गुरु खालसा विच लिखदे ने कि संमत 1687 बिक्रमी भाव 1630 ईस्वी दे विच इह जंग होई अते इस जंग दे विच 14,000 सैना मारी गई सिखां दियां लोथां इकट्ठियां करके संस्कार किया गया मुसलमाना दियां लोथां दरिया ब्यास विच परवाईयां गईयां इस तो पिछों कुछ महीने इत्थे गुरु पाशाह रहे श्री हरगोबिंदपुरा दोबारा तो फिर वसाया गया गुरु पाशाह ने इसे तरह ही चार जंगा लड़िया जिस विच चारे जंगा दे विच ही जित प्राप्त होई है आप जी दे सन्मुख क्विशर जथा पेश कर रहे सी दास भाई जगसीर सिंह खालसा नाल दे साथी वीर बलविंदर सिंह वीर परविंदर सिंह वीर दविंदर सिंह अते अज दा ए प्रोग्राम जी म्यूजिक स्टूडियो वालों रिकॉर्ड किया जा रहा अते बेस्ट रिकॉर्ड कंपनी वालों रिलीज़ किया जा रहा है इन्हीं को बेनतियां करते हुए खिमा दे जाचक हाँ वाहेगुरु जी का खालसा वाहेगुरु जी की फतेह।